सत श्री अकाल, मैं थोड़ा अपना सुरिंदर सिंह। सब तो पहला तो स्वागत है थोड़ा एस्टीमेट वाले टीम वालों। तो एस्टीमेट वाले टीम का इक्को ही मकसद है कस्टमर की सैटिस्फैक्शन। इस लिए असी छोटे छोटे पिंड छोटे छोटे शहरों के पहुँचते हैं तो उन्होंने सैटिस्फाई करने की कोशिश करते हैं। वो किदा कि जिमें जिमें टैक्नोलॉजी अप हो रही है, नवे नवे मोबाइल आ रहे हैं, नवी नवी टैक्नीक्स आ रही ने, थोनू किते बाहर जाने की लोड़ नहीं, किते दूर शहर च ठीक कराने की लोड़ नहीं, क्योंकि मोबाइल रिपेयर शॉप थोड़े अपने शहर के विच भी ने। थोनू मोबाइल रिपेयर माहिर तक पहुँचावांगे। इसलिए अज असी पहुँचे हैं टांडे। असी देखा कि यह किन्ने तरह के मोबाइल ठीक कर सकते हैं, किहड़े टूल्स एंड टैक्नोलॉजीज़ नू यूज़ करते हैं। असी अज पहुँचे हैं टांडा। मोबाइल शॉप का नाम है A to Z, जो कि बस स्टैंड के बिल्कुल सामने है। अज असी इन्हां नाल गलबात भी करांगे ते जाणांगे किहड़े टूल्स ये यूज़ करते हैं। आओ चलिए। सत श्री अकाल जी। सत श्री अकाल शान जी, की हाल है? बढ़िया भाई, तुसीं सुणाओ? सब तो पहला तो स्वागत है थोड़ा एस्टीमेट वाले टीम वालों। थैंक यू भाजी। ते अज असीं थोड़े कोलों कुछ जानकारियां लैणियां ने कि जिवें ਜਿਹੜੇ ਕਿਹੜੇ मोबाइल तुसीं ठीक कर लैंदे हो ते ਕਿਹੜੇ टूल्स एंड टैक्नोलॉजीज़ यूज़ करते हो। हाँ जी भाजी। ते मैनूं दसोगे प्लीज़? आ जाओ तुसीं भाजी, अंदर आओ पहले। हाँ जी, फिर तुहानूं आपां दिखांदे। ओके ओके ओके। हाँ जी निशान जी। ਆਪਾਂ ਭਾਜੀ ਹਰ ਇੱਕ ਕੰਪਨੀ ਦੇ ਕਰੀਦੇ ਫੋਨ ਰਿਪੇਅਰ। ओके, ਜਿਹੜਾ ਮਰਜ਼ੀ ਕੰਪਨੀ ਦਾ ਹੋਵੇ ਫੋਨ। ओके। ਚਿਪ ਲੈਵਲ ਹੋਵੇ, ਸੌਫਟਵੇਅਰ ਹੋਵੇ, ਗਲਾਸ ਚੇਂਜ ਹੋਵੇ, ਐਜ ਵਗੈਰਾ, ਆਈਫੋਨ ਸਭ ਕਰੀਦੇ। मतलब कहण दा भाव ਇਹ ਆ ਕਿ ਆਈਫੋਨ ਤੋਂ ਲੈ ਕੇ ਐਂਡਰੋਇਡ ਐਜ ਤੱਕ ਸਾਰੇ ਫੋਨ ਤੁਸੀਂ ਸਾਰੇ ਠੀਕ ਕਰਦੇ ਹੋ। ਮੈਂ ਇੱਕ ਹੋਰ ਜਾਣਕਾਰੀ ਲੈਣਾ ਚਾਹੁੰਦਾ ਕਿ ਕਿਹੜੇ ਟੂਲਸ ਤੁਸੀਂ ਯੂਜ਼ ਕਰਦੇ ਹੋ। ਠੀਕ ਹੈ ਭਾਜੀ, ਮੈਂ ਤੁਹਾਨੂੰ ਤੁਸੀਂ ਮੈਨੂੰ ਦਿਖਾ ਸਕਦੇ ਹੋ? ਭਾਜੀ ਆ ਸਾਡਾ ਸੈਟਅਪ ਬਣਿਆ ਹੋਇਆ ਪੂਰਾ ਰਿਪੇਅਰ ਦਾ। ਓਕੇ, ਠੀਕ ਹੈ ਜੀ। ਆ ਹੈਗਾ ਜੀ ਆਈਫੋਨ ਲਈ, ਐਂਡਰੋਇਡ ਲਈ, ਸਾਰੇ ਲਈ ਥਰਮਲ ਕੈਮਰਾ। ਥਰਮਲ ਕੈਮਰਾ? ਹਾਂਜੀ, ਇਹ ਕੋਈ ਬਰੀਕੀ ਦਾ ਕੰਮ ਹੋ ਗਿਆ? ਇਹ ਭਾਜੀ ਬਰੀਕੀ ਦਾ ਹੁੰਦਾ। ਜਿੱਦਾਂ ਕੋਈ ਫੋਨ ਡਿੱਗ ਗਿਆ, ਸ਼ੋਰਟ ਹੋ ਗਿਆ, ਪਾਵਰ ਸਪਲਾਈ ਉਹਦੀ ਸ਼ੋਰਟ ਆ, ਹੀਟ ਹੋ ਰਿਹਾ ਫੋਨ, ਇਹਨੂੰ ਆਪਾਂ ਲਗਾ ਕੇ ਉਹਨਾਂ ਚੈੱਕ ਕਰ ਲਈਦਾ ਕਿਹੜੀ ਚੀਜ਼ ਸ਼ੋਰਟ ਕਰ ਰਹੀ ਹੈ, ਸਿੱਧਾ ਉਹਨੂੰ ਕਰੀ ਦਿੰਦਾ। ਮਤਲਬ ਕਿਹੜੇ ਲੈਵਲ ਤੇ ਮੋਬਾਈਲ ਦੀ ਜਿਹੜੀ ਰਿਪੇਅਰਿੰਗ ਹੋ ਸਕਦੀ ਹੈ ਨਾ। ਠੀਕ ਹੈ। ਉਸ ਤੋਂ ਬਾਅਦ ਭਾਜੀ ਆ ਜਾਂਦਾ ਈਪਰਮ ਰੀਡਰ। ਜਿੱਦਾਂ ਕੋਈ ਫੋਨ ਸਾਡਾ ਮੰਨ ਲਓ ਕਿਤੇ ਗਿਰ ਗਿਆ, ਜ਼ਿਆਦਾ ਜ਼ੋਰ ਨਾਲ ਉੱਪਰੋਂ ਦੂਜੀ ਬਿਲਡਿੰਗ ਤੋਂ ਗਿਰ ਗਿਆ, ਜਿਹਨੂੰ ਆਪਾਂ ਕਹਿੰਦੇ ਨੇ ਮਦਰਬੋਰਡ ਸਵਾਈਪ ਕਰਨਾ ਆਪਾਂ। ਉਹਦੇ ਵਿੱਚ ਇਹ ਹੁੰਦਾ ਕਿ ਆਪਾਂ ਪੁਰਾਣੇ ਮਦਰਬੋਰਡ ਦਾ ਡਾਟਾ ਸਾਰਾ ਇੱਥੇ ਰੀਡ ਕਰਕੇ ਨਵੇਂ ਮਦਰਬੋਰਡ ਦੇ ਵਿੱਚ ਲਗਾ ਕੇ ਉਹਨੂੰ ਕਸਟਮਰ ਦਾ ਜਿਹੜਾ ਜ਼ਰੂਰੀ ਡਾਟਾ ਹੋਊਗਾ ਉਹ ਮਤਲਬ ਕਿਤੇ ਜਾਊਗਾ ਨਹੀਂ ਜਾਏਗਾ ਜੀ। ਉਹ ਬੈਕਅਪ ਸਾਰਾ ਕਰਕੇ ਦੂਜੇ ਮਦਰਬੋਰਡ 'ਚ ਆਪਾਂ ਕਰ ਦਈਦਾ, ਸਵਾਈਪ ਕਰ ਦਈਦਾ। ਤੇ ਆ ਸਕਰੀਨ ਤੇ ਵੀ ਭਾਜੀ ਤੁਸੀਂ ਕੁਝ ਆ ਰਿਹਾ ਤੁਹਾਡਾ ਚਿਪ ਵਗੈਰਾ? ਇਹ ਭਾਜੀ ਹੈਗਾ ਜੀ, ਜਿੱਦਾਂ ਹੁਣ ਆਪਾਂ ਕਿਸੇ ਫੋਨ ਦੀ ਸਪਲਾਈ ਫਾਈਂਡ ਆਊਟ ਕਰਨੀ ਆ ਕਿ ਕਿਹੜੀ ਮਿਸ ਕਰ ਰਹੀ ਆ, ਉਹ ਲਈ ਇਹ ਸੌਫਟਵੇਅਰ ਆਨਲਾਈਨ ਚੱਲਦਾ ਆ। ਇਹਦੇ ਵਿੱਚ ਫਿਰ ਆਪਾਂ ਸਾਰਾ ਟਰੈਕ ਉਹਨੂੰ ਲਾਈਨਿੰਗ ਤੋਂ ਸਾਰਾ ਦੇਖੀਦਾ ਕਿਹੜੀ ਲਾਈਨ ਕਿੱਥੇ ਜਾ ਰਹੀ ਹੈ, ਕਿਹੜੀ ਕਿੱਥੇ ਜਾ ਰਹੀ ਹੈ। ਮਤਲਬ ਕਸਟਮਰ ਨੂੰ ਟ੍ਰਾਂਸਪੇਰੈਂਸੀ ਰਹਿੰਦੀ ਹੈ ਕਿ ਕਿਹੜੇ ਲੈਵਲ ਤੇ ਕੰਮ ਹੋ ਰਿਹਾ। ਆ ਮਾਈਕਰੋਸਕੋਪ। ਠੀਕ ਹੈ ਜੀ। ਆ ਮਾਈਕਰੋਸਕੋਪ ਆ, ਜਿੱਦਾਂ ਆਪਾਂ ਕੋਈ ਆਈਸੀ ਲੈਵਲ ਦਾ ਕੰਮ ਕਰਨਾ ਆ, ਬਰੀਕੀ ਦਾ ਕੰਮ ਕਰਨਾ, ਇਹਦੇ ਵਿੱਚ ਆਪਾਂ ਕਰੀਦਾ ਜੀ। ਮਤਲਬ ਚਿਪ ਲੈਵਲ ਦਾ ਕੰਮ ਆਸਾਨੀ ਨਾਲ ਹੋ ਜਾਂਦਾ। ਹਾਂਜੀ, ਆਸਾਨੀ ਨਾਲ ਹੋ ਜਾਂਦਾ। ਤੇ ਉਸ ਤੋਂ ਬਾਅਦ ਇਹ ਸਾਡੀ ਆ ਗਈ ਆ ਹੀਟ ਮਸ਼ੀਨ ਆ ਗਈ ਭਾਜੀ, ਕਿੱਕ ਦੀ ਆ। ਇਹ ਸਭ ਤੋਂ ਵਧੀਆ ਆ। ਇਹਦੇ ਵਿੱਚ ਕੋਈ ਲੈਡ ਨਹੀਂ ਹੁੰਦੀ, ਕੋਈ ਜ਼ਿਆਦਾ ਹੀਟਿੰਗ ਨਹੀਂ ਜਾਂਦੀ ਬੋਰਡ ਨੂੰ। ਠੀਕ ਹੈ ਜੀ। ਉਸ ਤੋਂ ਬਾਅਦ ਆ ਪਾਵਰ ਸਪਲਾਈ ਆ ਗਈ ਸਾਡੀ। ਪਾਵਰ ਸਪਲਾਈ ਤੇ ਪੂਰੇ ਬਰਾਬਰ ਦੇ ਵੋਲਟੇਜ ਦੇਣੇ ਹੈਗੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕਰੀਦਾ ਗਲਾਸ ਦਾ ਕੰਮ। ਅੱਛਾ, ਗਲਾਸ ਦਾ ਕੰਮ ਤੁਸੀਂ ਅੰਦਰ ਰੱਖਿਆ? ਹਾਂਜੀ। ਡਸਟ ਪ੍ਰੂਫ ਏਰੀਆ ਲੱਗ ਰਿਹਾ ਨਾ? ਹਾਂਜੀ ਭਾਜੀ। ਉਹ ਲਈ ਹੈਗੀ ਸਾਡੇ ਕੋਲ YMJ ਦੀ ਮਸ਼ੀਨ ਹੈਗੀ ਆ ਜੀ। ਇਹਦੇ ਵਿੱਚ ਆਈਫੋਨ ਤੋਂ ਲੈ ਕੇ ਐਜ ਮਾਡਲ ਸਾਰੇ ਕਰੀਦੇ ਆਪਾਂ। ਓਕੇ, ਮਤਲਬ ਇਹ ਪ੍ਰੋਪਰ ਤਰੀਕੇ ਨਾਲ ਕਸਟਮਰ ਦਾ ਮੋਬਾਈਲ ਠੀਕ ਕਰਦਾ? ਹਾਂਜੀ। ਓਕੇ, ਚਾਹੇ ਗਲਾਸ ਬ੍ਰੋਕਨ ਹੋਇਆ ਹੋਵੇ। ਹੁਣ ਆ ਸਵੇਰੇ ਤੁਹਾਡੇ ਜਿਸ ਲਈ ਤੁਸੀਂ ਆਣਾ ਸੀ, ਉਹ ਤੋਂ ਪਹਿਲੇ ਮੈਂ 2 ਆਈ ਵਾਚ ਦੇ ਕੀਤੇ ਆ ਸ਼ੀਸ਼ੇ। ਟੱਚਾਂ ਨਹੀਂ ਸੀ ਚੱਲਦੀਆਂ ਜੀ, ਇਹਨਾਂ ਦੀਆਂ ਟੱਚਾਂ ਚੇਂਜ ਕਰਕੇ ਰੱਖੀਆਂ ਆ। ਟੱਚ ਚੇਂਜ ਹੋ ਗਈ ਪਲੱਸ ਪੂਰਾ ਕਲੀਅਰ ਹੋ ਗਿਆ। ਹਾਂਜੀ, ਕੋਈ ਬਬਲ ਨਹੀਂ ਹੈਗਾ। ਜਿੱਦਾਂ ਕਈਆਂ ਕੋ ਬਬਲ ਆ ਜਾਂਦੇ ਆ, ਕੋਈ ਬਬਲ ਨਹੀਂ, ਪੂਰੀ ਫਿਨਿਸ਼ਿੰਗ ਉਦਾਂ ਦੀ ਉਦਾਂ ਹੀ। ਵੈਰੀ ਗੁੱਡ ਸਰ, ਵੈਰੀ ਗੁੱਡ। ਹਾਂਜੀ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਤੁਹਾਡੇ ਕੋਲੇ ਜਿਹੜੀਆਂ ਟੈਕਨੋਲੋਜੀਜ਼ ਨੇ, ਜਿਹੜੇ ਟੂਲਸ ਨੇ, ਸਾਰੇ ਅਪਡੇਟਡ ਨੇ। ਹਾਂਜੀ ਭਾਜੀ। ਅੱਜ ਕੱਲ ਜਿਹੜੇ ਵੀ ਮੋਬਾਈਲ ਨਵੇਂ ਆ ਰਹੇ ਨੇ ਜਾਂ ਪੁਰਾਣੇ ਵੀ ਚੱਲ ਰਹੇ ਨੇ, ਸਾਰੇ ਹਰੇਕ ਤਰ੍ਹਾਂ ਦਾ ਮੋਬਾਈਲ ਤੁਹਾਡੇ ਕੋਲ ਠੀਕ ਹੋ ਸਕਦਾ। ਹਾਂਜੀ ਭਾਜੀ। ਵੈਰੀ ਗੁੱਡ, ਵੈਰੀ ਗੁੱਡ ਸਰ। ਤੁਹਾਡੇ ਨਾ ਏਰੀਏ ਨੂੰ ਲੋਡ ਵੀ ਹੈ, ਜਿਵੇਂ ਆਪਣੇ ਛੋਟੇ ਛੋਟੇ ਪਿੰਡਾਂ ਵਾਲੇ ਲੋਕ ਨੇ ਹਨਾ, ਉਹਨਾਂ ਨੂੰ ਮੋਬਾਈਲ ਠੀਕ ਕਰਾਉਣ ਜਿਵੇਂ ਵੱਡੇ ਸ਼ਹਿਰਾਂ ਵੱਲ ਜਾਣਾ ਪੈਂਦਾ ਸੀ, ਤੇ ਹੁਣ ਉਹਨਾਂ ਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂਗੀ। ਹਾਂਜੀ, ਉਹ ਮਤਲਬ ਇੱਥੇ ਹੀ ਪ੍ਰੋਪਰ ਤਰੀਕੇ ਨਾਲ ਆਪਣਾ ਮੋਬਾਈਲ ਠੀਕ ਕਰਾ ਲੈਣਗੇ। ਵੈਰੀ ਗੁੱਡ ਸਰ। ਠੀਕ ਹੈ ਇਸ਼ਾਨ ਜੀ, ਅਸੀਂ ਤੁਹਾਡੇ ਟੂਲਸ ਐਂਡ ਟੈਕਨੋਲॉजीਜ਼ ਦੇਖੀਆਂ ਨੇ, ਸਾਰੀਆਂ ਅਪਡੇਟਡ ਨੇ, ਜਿੱਦਾਂ ਲੋਡ ਹੁੰਦੀ ਆ ਮੋਬਾਈਲ ਠੀਕ ਕਰਨ ਲਈ ਉਹਨੀਆਂ ਹੈਗੀਆਂ ਨੇ। ਪਲੱਸ ਮੈਂ ਤੁਹਾਡੇ ਤੋਂ ਬਿਜ਼ਨਸ ਐਕਸਪੀਰੀਅੰਸ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਕਿ ਕਿੰਨੇ ਸਾਲ ਦਾ ਐਕਸਪੀਰੀਅੰਸ ਆ ਤੁਹਾਨੂੰ? ਬੈਠੋ ਅਜੇ ਆਪਾਂ ਬਹਿ ਕੇ ਗੱਲ ਕਰਦੇ ਹਾਂ। ਹਾਂਜੀ ਪਲੀਜ਼, ਥੈਂਕ ਯੂ ਜੀ। ਜੀ ਸਰ, ਮੇਰਾ ਐਕਸਪੀਰੀਅੰਸ ਸਰ 2009 ਦਾ ਆ। ਓਕੇ, 2009 ਤੋਂ ਕੰਟੀਨਿਊ ਤੁਸੀਂ ਆਹੀ ਕੰਮ ਕਰ ਰਹੇ ਹੋ? ਇਹੀ ਕੰਮ ਕਰ ਰਹੇ ਹਾਂ। ਵੈਰੀ ਗੁੱਡ ਸਰ, ਵੈਰੀ ਗੁੱਡ। ਹਾਂਜੀ, ਜਿੱਦਾਂ ਕੋਈ ਨਵੀਂ ਮਸ਼ੀਨ ਦੀ ਅਪਡੇਟ ਹੁੰਦੀ ਆ, ਆਪਾਂ ਨਵੀਂ ਮਸ਼ੀਨ ਲੈ ਆਈ ਦੀ, ਪੁਰਾਣੀ ਸੇਲ ਆਊਟ ਕਰ ਦਈਦੀ ਆ। ਓਕੇ ਓਕੇ, ਜਿਵੇਂ ਟੈਕਨੋਲੋਜੀ ਚੇਂਜ ਹੁੰਦੀ ਜਾਂਦੀ ਆ, ਮਤਲਬ ਕਹਿਣ ਦਾ ਭਾਵ ਤੁਸੀਂ ਆਪਣੇ ਆਪ ਨੂੰ ਅਪਡੇਟ ਕਰ। ਹਾਂਜੀ, ਨਾਲੋਂ ਨਾਲ ਅਪਡੇਟ ਕਰ ਦਈਦਾ। ਠੀਕ ਹੈ, ਸਮੇਂ ਦੀ ਲੋੜ ਹੈ ਜੀ। ਹਾਂਜੀ। ਤੇ ਉਸ ਤੋਂ ਇਲਾਵਾ ਜਿਵੇਂ ਹੁਣ ਆਪਾਂ ਤੁਹਾਡੀ ਟੈਕਨੋਲੋਜੀਸ ਵੀ ਦੇਖ ਲਈ, ਐਕਸਪੀਰੀਅੰਸ ਵੀ ਬਹੁਤ ਅੱਛਾ ਤੁਹਾਡੇ ਕੋਲੇ ਹਨਾ, ਤੁਸੀਂ ਕਸਟਮਰ ਨੂੰ ਸੈਟੀਸਫਾਈ ਵੀ ਕਰਦੇ ਹੋ ਹਨਾ। ਹਾਂਜੀ। ਤੁਹਾਡੇ ਕੋਲੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਵੀ ਬਹੁਤ ਆਉਂਦੇ ਹੋਣੇ ਹਨਾ, ਉਹਨਾਂ ਨੂੰ ਬਾਹਰ ਕਿਤੇ ਜਾਣ ਦੀ ਲੋੜ ਨਹੀਂ। ਹਾਂਜੀ ਭਾਜੀ।
ਹੁਣ ਮੇਰਾ ਇੱਕ ਸਵਾਲ ਹੈ ਤੁਹਾਨੂੰ, ਜਿਵੇਂ ਤੁਹਾਡੇ ਕੋਲ ਕਸਟਮਰ ਆ ਗਿਆ ਵੀਡੀਓ ਦੇਖਣ ਤੋਂ ਬਾਅਦ, ਹਾਂਜੀ, ਫਿਰ ਉਹਨਾਂ ਨੂੰ ਕਿਵੇਂ ਅਟੈਂਡੈਂਸ ਦੋ? ਆਪਾਂ ਸਰ ਉਹਨੂੰ ਫਸਟ ਪ੍ਰੈਫਰੈਂਸ ਤੇ ਡੀਲ ਕਰਾਂਗੇ। ਫਸਟ ਪ੍ਰੈਫਰੈਂਸ ਤੇ ਡੀਲ ਕਰੋਗੇ, ਠੀਕ ਹੈ। ਤੇ ਅਸ਼ੋਰਟੀ ਇਹੀ ਹੈ ਕਿ ਤੁਸੀਂ ਉਹਨਾਂ ਨੂੰ ਵਧੀਆ ਸਰਵਿਸ ਦੇਣ ਦੀ ਕੋਸ਼ਿਸ਼ ਕਰੋਗੇ ਤੇ ਘੱਟ ਤੋਂ ਘੱਟ ਟਾਈਮ ਦੇ ਵਿੱਚ ਉਹਨਾਂ ਦਾ ਕੰਮ ਕਰਾਂਗੇ। ਓਕੇ, ਮਤਲਬ ਕਹਿਣ ਦਾ ਭਾਵ ਕੁਇਕ ਸਰਵਿਸ ਵੀ ਮਿਲੂਗੀ ਉਹਨਾਂ ਨੂੰ। ਵੈਰੀ ਗੁੱਡ ਸਰ। ਤੇ ਮੈਂ ਤੁਹਾਨੂੰ ਇਹੀ ਪੁੱਛਣਾ ਸੀ, ਜਿਵੇਂ ਤੁਸੀਂ ਰਜਿਸਟਰ ਕੀਤਾ, ਹਾਂਜੀ ਭਾਜੀ, ਜਿਵੇਂ ਵੀ ਗਲਾਸ ਚੇਂਜ ਆ ਜਾਂ ਮਾਈਕਰੋ ਦਾ ਕੰਮ, ਮਾਈਕਰੋ ਚਿਪ ਦਾ ਕੰਮ ਹੈ ਜਾਂ ਕੋਈ ਵੀ ਕੰਮ ਹੈ, ਉਹਦੇ ਤੇ ਪ੍ਰਾਈਸਿਸ ਵਗੈਰਾ ਨੇ, ਕੀ ਉਹ ਐਕਚੁਅਲ ਪ੍ਰਾਈਸਿਸ ਨੇ ਜਾਂ ਅਪਡੇਟ ਹੋ ਸਕਦੇ ਨੇ? ਜਿਹੜੇ ਸਰ ਉਹ ਚ ਰੇਟ ਹੈਗੇ ਬਿਲਕੁਲ ਸਹੀ ਆ। ਬਾਕੀ ਜਿਵੇਂ ਕਸਟਮਰ ਆਂਦਾ ਉਹ ਸਾਰਾ ਫੋਨ ਡਾਇਗਨੋਸ ਕਰਕੇ ਫਿਰ ਆਪਾਂ ਉਹਦਾ ਜੋ ਰੇਟ ਘੱਟ ਹੋਏਗਾ ਜਾਂ ਅਪ ਹੋਏਗਾ ਉਹ ਦੱਸਾਂਗੇ ਉਹਨੂੰ। ਬਿਲਕੁਲ ਠੀਕ ਹੈ। ਜਿਵੇਂ ਜਿਹੜੇ ਪ੍ਰਾਈਸਿਸ ਨੇ ਉਹ ਐਸਟੀਮੇਟਡ ਬਿਲਕੁਲ ਠੀਕ ਨੇ, ਅੰਦਾਜ਼ਾ ਬਿਲਕੁਲ ਠੀਕ ਹੈ। ਹਾਂਜੀ ਬਿਲਕੁਲ ਸਹੀ ਹੈ ਉਹ। ਜਦੋਂ ਕਸਟਮਰ ਆਂਦਾ ਕਈ ਵਾਰੀ ਪ੍ਰੋਬਲਮ ਵੱਧ ਵੀ ਨਿਕਲ ਆਉਂਦੀ ਹੈ ਜਾਂ ਘੱਟ ਹੋ ਜਾਂਦੀ ਹੈ ਨਾ, ਤੇ ਉਹ ਪ੍ਰਾਈਸ ਉੱਤੇ ਥੱਲੇ ਹੋ ਸਕਦਾ। ਹਾਂਜੀ ਭਾਜੀ, ਵੈਰੀ ਗੁੱਡ ਸਰ। ਐਸਟੀਮੇਟ ਵਾਲੇ ਵੱਲੋਂ ਤੁਸੀਂ ਵੈਰੀਫਾਈਡ ਹੋ ਸਰ? ਹਾਂਜੀ ਸਰ। ਤੁਹਾਡੇ ਟੂਲਸ ਦੇਖ ਲਏ ਨੇ, ਐਕਸਪੀਰੀਅੰਸ ਵੀ ਦੇਖ ਲਿਆ ਤੇ ਕਸਟਮਰ ਨੂੰ ਸੈਟੀਸਫਾਈ ਕਰਨ ਲਈ ਤੁਸੀਂ ਬਿਲਕੁਲ ਤਿਆਰ ਹੋ। ਹਾਂਜੀ ਸਰ। ਠੀਕ ਹੈ ਜੀ। ਅੱਜ ਅਸੀਂ ਆਏ ਸੀ ਮਿਸਟਰ ਇਸ਼ਾਨ ਜੀ ਕੋਲੇ, A to Z ਮੋਬਾਈਲ ਕਮਿਊਨੀਕੇਸ਼ਨ। ਇਹ ਹੈ ਜੀ ਟਾਂਡੇ ਦੇ ਵਿੱਚ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ, ਡਿਸਟ੍ਰਿਕਟ ਹੁਸ਼ਿਆਰਪੁਰ। ਤੁਹਾਨੂੰ ਕਿਤੇ ਬਾਹਰ ਮੋਬਾਈਲ ਠੀਕ ਕਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਇੰਨੇ ਮਾਹਿਰ ਬੈਠੇ ਨੇ ਜਿਨ੍ਹਾਂ ਕੋਲੇ ਸਾਰੀ ਅਪਡੇਟ ਟੈਕਨੋਲੋਜੀ ਹੈ। ਤੇ ਜੇ ਤੁਸੀਂ ਵੀ ਆਪਣੀ ਮੋਬਾਈਲ ਰਿਪੇਅਰ ਸ਼ਾਪ ਨੂੰ ਸਾਡੇ ਨਾਲ ਰਜਿਸਟਰ ਕਰਕੇ ਵੈਰੀਫਾਈਡ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਰਜਿਸਟਰ ਕਰੋ estimatewale.com ਦੇ ਉੱਤੇ। ਤੇ ਸਾਡੀ ਇੱਕ ਐਪਲੀਕੇਸ਼ਨ ਆ ਚੁੱਕੀ ਹੈ ਐਸਟੀਮੇਟ ਵਾਲੇ, ਜਿਹਦਾ ਮਕਸਦ ਸਿਰਫ ਇਹੀ ਹੈ ਕਿ ਕਸਟਮਰ ਦੀ ਸੈਟੀਸਫੈਕਸ਼ਨ, ਕਿਉਂਕਿ ਉਹਦੇ ਉੱਤੇ ਅਸੀਂ ਪ੍ਰਾਈਸਿਸ ਵੀ ਪਾਏ ਹੋਏ ਨੇ, ਪਲੱਸ ਤੁਹਾਡੇ ਨੇੜੇ ਤੇ ਵੈਰੀਫਾਈਡ ਸ਼ਾਪ ਦਾ ਐਡਰੈਸ ਵੀ ਪਾਇਆ ਹੋਇਆ ਤੇ ਤੁਸੀਂ ਉਹਨੂੰ ਮੈਪ ਕਰਕੇ ਪਹੁੰਚ ਸਕਦੇ ਹੋ। ਥੈਂਕ ਯੂ ਸੋ ਮਚ।